ਦੀਵਾਲੀ ਅਤੇ ਹੈਲੋਵੀਨ ਮੌਕੇ ਕੈਨੇਡਾ ਸਣੇ ਕੁਝ ਹੋਰਨਾਂ ਮੁਲਕਾਂ ਵਿੱਚ ਜੋ ਕੁਝ ਕੁ ਪੰਜਾਬੀਆਂ ਨੇ ਕੀਤਾ ਉਹ ਕਦੇ ਵੀ ਨਹੀਂ ਸੀ ਹੋਣਾ ਚਾਹੀਦਾ। ਇਸ ਨਾਲ ਪੰਜਾਬੀਆਂ ਦੀ ਸਾਖ ਵੀ ਖਰਾਬ ਹੋਈ ਹੈ ਅਤੇ ਇਸ ਨੇ ਕੁਝ ਹੋਰਨਾਂ ਦੇ ਭਵਿੱਖ ਨੂੰ ਨੁਕਸਾਨ ਵੀ ਪਹੁੰਚਾਉਣ ਦਾ ਕੰਮ ਕੀਤਾ ਹੈ। ਪਹਿਲਾਂ ਹੀ ਵਿਦੇਸ਼ਾਂ ਵਿੱਚ ਕਈ ਪੁੱਠੇ ਸਿੱਧੇ ਕੰਮਾਂ ਕਰਕੇ ਪੰਜਾਬੀਆਂ ਦੀ ਖੂਬ ਬਦਨਾਮੀ ਹੋ ਰਹੀ ਹੈ। ਚੋਰੀਆਂ, ਲੁੱਟਾਂ ਖੋਹਾਂ ਅਤੇ ਹੋਰ ਕ੍ਰਾਈਮ ਵਿੱਚ ਪੰਜਾਬੀਆਂ ਦਾ ਨਾਮ ਵੱਜਦਾ ਹੈ। ਡਰੱਗ ਤਸਕਰੀ ਮਗਰੋਂ ਹੁਣ ਡਰੱਗ ਤਿਆਰ ਕਰਨ ਵਾਲੀ ਫੈਕਟਰੀ ਵਿੱਚ ਵੀ ਪੰਜਾਬੀਆਂ ਦੇ ਨਾਂ ਗੂੰਜੇ ਨੇ। ਬਿਨਾਂ ਸ਼ੱਕ ਦੀਵਾਲੀ ਖੁਸ਼ੀਆਂ ਅਤੇ ਰੋਸ਼ਨੀਆਂ ਦਾ ਤਿਉਹਾਰ ਹੈ, ਪਰ ਹੁੱਲੜਬਾਜ਼ੀ ਕਿਉਂ? ਇਸ ਹੁੱਲੜਬਾਜ਼ੀ ਵਿੱਚ ਪੰਜਾਬੀ ਹੀ ਕਿਉਂ ਮੋਹਰੀ ਹੁੰਦੇ ਨੇ? ਪੰਜਾਬ 'ਚ ਤਾਂ ਮੰਨਿਆ ਹੁਣ ਵਿਦੇਸ਼ਾਂ ਵਿੱਚ ਵਿਕਸਿਤ ਅਤੇ ਅਗਾਂਹ ਵਧੂ ਦੇਸ਼ਾਂ ਵਿੱਚ ਵੀ ਉੱਥੋਂ ਦੇ ਕਾਇਦੇ ਕਾਨੂੰਨ ਸਿੱਕੇ ਟੰਗ ਕੇ ਅਸੀਂ ਚੰਨ ਚਾੜਨ ਲੱਗੇ ਹਾਂ। ਇਸ ਮੌਕੇ ਪੁਲਿਸ ਨਾਲ ਬਹਿਸ ਅਤੇ ਪੁਲਿਸ ਨੂੰ ਮਾਂ ਭੈਣ ਦੀਆਂ ਗੰਦੀਆਂ ਗਾਲਾਂ ਕੱਢਣੀਆਂ ਸਹੀ ਨਹੀਂ। ਇੱਕ ਪਾਸੇ ਦੀਵਾਲੀ ਅਤੇ ਬੰਦੀ ਛੋੜ ਦਿਵਸ ਮਨਾਇਆ ਗਿਆ ਅਤੇ ਇਤਫਾਕਨ ਇਸੇ ਦਿਨ ਸਿੱਖਾਂ ਦੇ ਕਤਲੇਆਮ ਦੀ ਸ਼ੁਰੂਆਤ ਹੋਈ ਸੀ। ਇਸੇ ਦੇ ਮੱਦੇਨਜ਼ਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਵੀਰ ਸਿੰਘ ਨੇ ਗੁਰਦੁਆਰਿਆਂ ਵਿੱਚ ਘਿਓ ਦੇ ਦੀਵੇ ਬਾਲਣ ਤੱਕ ਸੀਮਿਤ ਰਹਿਣ ਦੇ ਆਦੇਸ਼ ਦਿੱਤੇ ਸਨ। ਪਰ ਸਾਨੂੰ ਕੀ ਪਰਵਾਹ, ਅਸੀਂ ਕਿੱਥੇ ਸੁਣਦੇ ਹਾਂ? ਨਾ ਪਹਿਲਾਂ ਸੁਣੀ ਨਾ ਹੁਣ ਸੁਣਾਂਗੇ। ਮਤਲਬ ਅਸੀਂ ਤਾਂ ਇਉਂ ਹੀ ਕਰਨੀ ਹੈ ਜੋ ਮਰਜ਼ੀ ਹੋਵੇ। ਟੋਰਾਂਟੋ ਦੇ ਡਾਊਨਟਾਊਨ ਸਮੇਤ ਕੈਨੇਡਾ ਵਿੱਚ ਕੁਝ ਹੋਰਨਾਂ ਥਾਵਾਂ ਉੱਤੇ ਸੜਕਾਂ ਚੌਕਾਂ ਵਿੱਚ ਪਟਾਕੇ ਤੇ ਬੰਬ ਚਲਾ ਕੇ ਅਸੀਂ ਕੀ ਸਾਬਤ ਕਰਨਾ ਚਾਹੁੰਦੇ ਹਾਂ? ਇਉਂ ਕਰਨ ਨਾਲ ਵਾਹਨਾਂ ਦੀਆਂ ਲੰਬੀਆਂ ਕਤਾਰਾਂ ਲੱਗ ਗਈਆਂ, ਟ੍ਰੈਫਿਕ ਜਾਮ ਹੋ ਗਿਆ, ਲੋਕ ਘੰਟਿਆਂ ਤੱਕ ਜਾਮ ਵਿੱਚ ਫਸੇ ਰਹੇ। ਉਹਨਾਂ ਦੇ ਦਿਲ ਦਿਮਾਗ ਵਿੱਚ ਕੀ ਗਿਆ? ਉਹਨਾਂ ਦੀ ਜੋ ਪ੍ਰਤੀਕਿਰਿਆ ਸਾਹਮਣੇ ਆਈ, ਸਾਨੂੰ ਉਸ ਦੀ ਵੀ ਕੋਈ ਪਰਵਾਹ ਨਹੀਂ। ਇੱਕ ਪਾਸੇ ਅਸੀਂ ਕੈਨੇਡਾ, ਅਮਰੀਕਾ, ਇੰਗਲੈਂਡ, ਨਿਊਜ਼ੀਲੈਂਡ ਸਮੇਤ ਹੋਰਨਾਂ ਮੁਲਕਾਂ ਵਿੱਚ 84 ਦੇ ਸਿੱਖ ਕਤਲੇਆਮ ਦੇ 40 ਵਰ੍ਹੇ ਪੂਰੇ ਹੋਣ ਉੱਤੇ ਮੁਜ਼ਾਹਰੇ ਕਰਦੇ ਹਾਂ। ਸਿੱਖ ਕਤਲੇਆਮ ਲਈ ਇਨਸਾਫ ਮੰਗਦੇ ਹੋਏ ਇੰਡੀਆ ਦੀ ਸਰਕਾਰ ਤੋਂ ਦੋਸ਼ੀਆਂ ਲਈ ਅੱਜ ਵੀ ਕਾਰਵਾਈ ਦੀ ਮੰਗ ਕਰ ਰਹੇ ਹਾਂ। ਅਜਿਹੇ ਮੌਕੇ ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਤੋਂ ਲੈ ਕੇ ਵਰਤਮਾਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਖਿਲਾਫ ਨਾਅਰੇਬਾਜ਼ੀ ਕਰਦਿਆਂ ਖਾਲਿਸਤਾਨ ਪੱਖੀ ਨਾਅਰੇ ਗੂੰਜਦੇ ਨੇ। ਦੂਜੇ ਪਾਸੇ ਜਿਹੜੇ ਸਾਡੇ ਹੀ ਭਰਾ ਨੌਜਵਾਨ ਦੀਵਾਲੀ ਦੀ ਆੜ ਵਿੱਚ ਹੁੱਲੜਬਾਜ਼ੀ ਕਰਦੇ ਨੇ, ਉਸ ਨਾਲ ਦੁਨੀਆ ਭਰ ਵਿੱਚ ਕੀ ਸੰਦੇਸ਼ ਜਾਂਦਾ ਹੈ? ਇਸ ਨੂੰ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ। ਕਿਉਂ ਅਸੀਂ ਆਪਣੇ ਹੀ ਬੱਚਿਆਂ ਅਤੇ ਭਵਿੱਖ ਵਿੱਚ ਵਿਦੇਸ਼ਾਂ ਵਿੱਚ ਆਉਣ ਵਾਲੇ ਆਪਣੇ ਨੌਜਵਾਨਾਂ ਲਈ ਇਉਂ ਕੰਡੇ ਬੀਜ ਰਹੇ ਹਾਂ? ਕਿੰਨੇ ਮੁੰਡੇ ਕੁੜੀਆਂ ਕੈਨੇਡਾ ਸਮੇਤ ਹੋਰਨਾਂ ਮੁਲਕਾਂ ਵਿੱਚ ਪੱਕੇ ਹੋਣ ਲਈ ਜਦੋਜਹਿਦ ਕਰ ਰਹੇ ਨੇ। ਜਦੋਂ ਇੰਡੀਆ ਕੈਨੇਡਾ ਦੇ ਸੰਬੰਧ ਬਹੁਤ ਅਣਸੁਖਾਵੇਂ ਚੱਲ ਰਹੇ ਨੇ ਤਾਂ ਅਜਿਹੇ ਵਿੱਚ ਅਜਿਹੀਆਂ ਹਰਕਤਾਂ ਹੋਰ ਮਾੜਾ ਪ੍ਰਭਾਵ ਪਾਉਂਦੀਆਂ ਨੇ। ਇਨ੍ਹਾਂ ਮੁਲਕਾਂ ਦੇ ਲੋਕ ਵੀ ਉਲਟ ਹੁੰਦੇ ਨੇ ਅਤੇ ਸਰਕਾਰਾਂ ਵੀ। ਇਸ ਦੇ ਮੱਦੇਨਜ਼ਰ ਭਵਿੱਖ ਦੀਆਂ ਇਮੀਗ੍ਰੇਸ਼ਨ ਨੀਤੀਆਂ ਵਿੱਚ ਤਬਦੀਲੀ ਆਉਂਦੀ ਹੈ। ਕੁਝ ਮੁੱਠੀ ਭਰ ਹੁੱਲੜਬਾਜ਼ ਪੰਜਾਬੀਆਂ ਕਰਕੇ ਲੱਖਾਂ ਲੋਕਾਂ ਲਈ ਬਾਹਰ ਆਉਣ ਦੇ ਦਰਵਾਜ਼ੇ ਬੰਦ ਕਰਨ ਦੇ ਅਜਿਹੇ ਕੰਮ ਬੰਦ ਹੋਣੇ ਚਾਹੀਦੇ ਨੇ। ਇਸ ਬਾਰੇ ਹੋਰ ਗੱਲ ਕਰਨ ਤੋਂ ਪਹਿਲਾਂ ਟੋਰਾਂਟੋ ਵਿੱਚ ਹੁੱਲੜਬਾਜ਼ੀ ਦੀ ਇੱਕ ਝਲਕ ਦੇਖੋ। ਕਿਵੇਂ ਚੌਂਕ ਵਿੱਚ ਪਟਾਕੇ ਚਲਾਏ ਅਤੇ ਟ੍ਰੈਫਿਕ ਜਾਮ ਕੀਤਾ ਅਤੇ ਖੱਪ ਪਾਈ ਗਈ। ਇੱਧਰ ਹੋ ਸਾਰੇ ਹੋ ਜਾਣੇ ਅਗਲੇ ਚਾਬੀ ਭੈਣ ਦੀ ਲਾਣਾ ਸੀ ਗੱਡੀ ਵੀ ਚਾਬੀ ਵੀ ਨਹੀਂ ਲੈ ਸਕਦੇ ਬੰਦੇ ਤੋਂ ਯਾਰ ਭੈਣ ਦੀ ਪੂਰੀ ਆ ਤੁਸੀਂ ਖੜੇ ਹੋ ਸਾਡੇ ਚਾਬੀ ਨਹੀਂ ਹੈਗੀ ਅਸੀਂ ਬਈ ਚਾਬੀ ਵੀ ਨਹੀਂ ਲੈ ਸਕਦੇ ਬੰਦੇ ਤੋਂ ਯਾਰ ਗੱਡੀ ਚਾਬੀ ਦਾ ਦੇ ਦੇਣ ਭੈਣ ਦੀ ਪੂਰੀ ਚਾਬੀ ਵੀ ਨਹੀਂ ਦੇ ਰਹੇ ਯਾਰ You are
You just make the We asked you to leave. Nobody wanted then to go stay to home. Then go to home. Take a good sleep. Only when you're going to get sick and now you decide to cooperate. He has the keys, but Because how we can it's move this car? I feel so bad. Can you Okay, tell? then go home if you feel Can bad. you tell how bad I feel? Okay, go home. Then go home. Thanks for coming. Okay. Nice service. Nice service, man. We just need the keys. Did we tell you to go? Do you have the right to be here? I am You on have the the right to public park here? pathway. You have to go. You have to go. You have I'm police not your station. brother. Get on the sidewalk. Come on the sidewalk. You have to go to your police station. Don't give the fucking shit on the street. What the fuck Okay. are you doing? You, What the fuck are you you doing? pay. Going my taxes. My tax. We need your pay. Fuck to go. Go home. Go home. Go home. Go home. Go police station. Police. Go home. ਕਿੰਨੇ ਅਫਸੋਸ ਦੀ ਗੱਲ ਹੈ ਕਿ ਸਾਡੇ ਹੀ ਭਰਾ ਇਸ ਦਿਨ ਸੰਘਰਸ਼ ਕਰਦੇ ਹੋਏ ਕਿਵੇਂ ਸਿੱਖ ਕਤਲੇਆਮ ਦੀ 40ਵੀਂ ਵਰ੍ਹੇਗੰਢ ਨੂੰ ਕਾਲੇ ਦਿਵਸ ਵਜੋਂ ਮਨਾ ਰਹੇ ਨੇ। ਦੂਜੇ ਪਾਸੇ ਇਹਨਾਂ ਹੁੱਲੜਬਾਜ਼ ਪੰਜਾਬੀਆਂ ਨੂੰ ਰੱਤੀ ਭਰ ਇਸ ਗੱਲ ਦਾ ਨਾ ਅਹਿਸਾਸ ਹੈ ਨਾ ਅਫਸੋਸ। ਸਿਰਫ ਸੜਕਾਂ ਉੱਤੇ ਸਿੱਖ ਕਤਲੇਆਮ ਵਿਰੋਧੀ ਪ੍ਰਦਰਸ਼ਨ ਨਹੀਂ ਹੋਏ, ਸਗੋਂ ਕੈਨੇਡਾ ਦੀ ਅਸੈਂਬਲੀ ਤੋਂ ਲੈ ਕੇ ਪਾਰਲੀਮੈਂਟ ਤੱਕ ਦੇਖੋ ਰਣਦੀਪ ਸਿੰਘ ਸਰਾਏ ਅਤੇ ਮਹਿੰਦਰ ਸਿੰਘ ਇਹ ਮੁੱਦਾ ਕਿਵੇਂ ਚੁੱਕਦੇ ਨੇ। Mr. Speaker, 1984 is a year ingrained in the psyche of Sikhs across the world. 40 years ago this week, Sikhs were hunted across India by government-orchestrated mobs in a week-long genocidal campaign of violence. The streets of Delhi saw Sikh families being identified by the use of voter lists, resulting in families being burned alive and women facing horrific forms of violence. The world saw Indian politicians and celebrities openly supporting and celebrating the massacre of Sikhs. This was followed with forced disappearances at the hands of the state and law enforcement and the continued persecution and targeting of India's Sikh community. Unfortunately, 40 years later, justice for the survivors and victims continues to be denied. Instead, those officials who took part have been protected and awarded medals of honor for their roles. We not only remember the thousands of Sikh families and children who became victims to this, but we remember the humanity of those who gave shelter to protect their Sikh friends during this horrific time. We will never forget 1984. The first ones were in July of 2022. It was approximately a few days after Mr. Ripudaman Singh Malik was killed in Surrey, BC. Myself, Mr. Nijjar, 3 others in Surrey were immediately given duty to warrants within days. One of the reasons those duty to warrants may have popped up, which is much more apparent now, is that multiple Indian newspaper media outlets had published our names as individuals that may have been involved in the murder of Mr. Malik, which is absolutely just BS at the end of the day. And but they wanted to show that there was a row in the community. And after Mr. Nijjar's death, I received my second duty to warn. And that was actually also broadcast in the media that it was supporters of Mr. Malik that may have killed Mr. Nijjar. ਅਮਰੀਕਾ ਦੇ ਕੈਲੀਫੋਰਨੀਆ ਵਿੱਚ ਵੀ ਸਿੱਖਾਂ ਨੇ 350 ਮੀਲ ਲੰਬਾ ਮਾਰਚ ਕੱਢਿਆ। ਇਸ ਦੀ ਸਮਾਪਤੀ ਉੱਤੇ ਸੈਕਰਾਮੈਂਟੋ ਵਿਖੇ ਸਟੇਟ ਅਸੈਂਬਲੀ ਮੈਂਬਰ ਜਸਮੀਤ ਕੌਰ ਬੈਂਸ ਨੇ ਸੰਬੋਧਨ ਕੀਤਾ। And I'm very proud to announce that with the co-authorship of Senator Ana Gabrielo, Assembly Member Esmeralda Soria, we will be bringing back the Transnational Repression Bill first week of January with an urgency clause to go straight to the governor's office. TNR is not gone. Transnational repression is still happening. And one thing is, ਸਾਧ ਜੀ ਤੁਹਾਡੀ ਧੀ ਇੱਥੇ ਖੜੀ ਹੈ ਤੇ ਮੈਂ ਹਟਣਾ ਨਹੀਂਗਾ। ਨਾ ਮੈਂ ਉਸ ਦਿਨ ਹਟੀ ਸੀ ਨਾ ਮੈਂ ਹੁਣ ਹਟਣਾ ਆ। Because my identity is being threatened. I am so proud of my identity as Sikh American. I am so proud of every single person that has shown up today. You make the work here important. If your voices are not heard, we would not have been able
to make sure that that bill gets brought back, and with an urgency clause. ਹੁਣ ਤੁਸੀਂ ਆਪੇ ਸੋਚੋ, ਇੱਕੋ ਦਿਨ ਇਹ ਦੋ ਤਰ੍ਹਾਂ ਦੇ ਵਰਤਾਰੇ ਕਿਉਂ? ਸਿੱਖ ਨਸਲਕੁਸ਼ੀ ਦੇ ਦਿਹਾੜੇ ਉੱਤੇ ਸਾਡੀ ਬਸ ਇਹੋ ਗੰਭੀਰਤਾ ਏ? ਕੁਝ ਲੋਕ ਹੈਲੋਵੀਨ ਦੀ ਦਲੀਲ ਦੇ ਕੇ ਇੱਕ ਤਰ੍ਹਾਂ ਨਾਲ ਇਸ ਹੁੱਲੜਬਾਜ਼ੀ ਨੂੰ ਜਾਇਜ਼ ਠਹਿਰਾਉਣ ਦਾ ਕੰਮ ਕਰ ਰਹੇ ਨੇ। ਵਿਦੇਸ਼ਾਂ ਵਿੱਚ ਫਾਇਰ ਵਰਕਸ ਲਈ ਥਾਂ ਅਤੇ ਸਮਾਂ ਨਿਸ਼ਚਿਤ ਕੀਤਾ ਹੋਇਆ ਹੈ। ਜੇਕਰ ਪਟਾਕੇ ਅਤੇ ਬੰਬ ਚਲਾਉਣ ਤੋਂ ਨਹੀਂ ਰਿਹਾ ਜਾਂਦਾ ਤਾਂ ਇਸ ਦਾਇਰੇ ਵਿੱਚ ਰਹਿ ਕੇ ਚਾਅ ਪੂਰੇ ਕੀਤੇ ਜਾ ਸਕਦੇ ਨੇ। ਪਰ ਇਉਂ ਸੜਕਾਂ ਉੱਤੇ ਜਿੱਥੇ ਜੀ ਕਰੇ ਉੱਥੇ ਹੀ ਪਟਾਕੇ ਅਤੇ ਬੰਬ ਚਲਾਉਣ ਨਾਲ ਜੋ ਕੰਡੇ ਬੀਜ ਰਹੇ ਆ ਉਸ ਦੇ ਨਤੀਜੇ ਸਾਡੇ ਲਈ ਹੀ ਮਾੜੇ ਨਿਕਲਣਗੇ ਅਤੇ ਸਾਡੇ ਹੀ ਬੱਚਿਆਂ ਭਰਾਵਾਂ ਅਤੇ ਅਗਲੀ ਪੀੜ੍ਹੀ ਨੂੰ ਇਸ ਦਾ ਮੁੱਲ ਤਾਰਨਾ ਪੈਣਾ ਹੈ।